ਐਮਐਸ ਵਰਡ ਵਿੱਚ ਪੈਰਾਗ੍ਰਾਫਸ ਵਾਸਤੇ ਸਾਨੂੰ ਪੈਰਾਗ੍ਰਾਫ ਗਰੁੱਪ ਦਿੱਤਾ ਹੋਇਆ, ਅਸੀਂ ਇਹਦੇ ਵਿੱਚ ਅਲਾਈਨਮੈਂਟਸ, ਲਾਈਨ ਸਪੇਸਿੰਗ, ਇਹ ਸਾਰਾ ਕੁਛ ਇੱਥੋਂ ਅਪਲਾਈ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਇੱਥੇ ਆਪਸ਼ਨ ਡਾਇਲੋਗ ਬਾਕਸ 'ਤੇ ਕਲਿੱਕ ਕਰਦੇ ਹਾਂ ਅਤੇ ਆਹ ਸਾਡੇ ਕੋਲ ਪੈਰਾਗ੍ਰਾਫ ਡਾਇਲੋਗ ਬਾਕਸ ਖੁੱਲ ਜਾਂਦਾ। ਅਸੀਂ ਇੱਥੋਂ ਵੀ ਆਪਣੇ ਪੈਰਾਗ੍ਰਾਫ ਦੀ ਜਿਹੜੀ ਸੈਟਿੰਗਸ ਆ ਉਹ ਚੇਂਜ ਕਰ ਸਕਦੇ, ਚਾਹੇ ਟਾਈਪ ਕਰਨ ਤੋਂ ਪਹਿਲਾਂ, ਚਾਹੇ ਟਾਈਪ ਕਰਨ ਤੋਂ ਬਾਅਦ ਵਿੱਚ, ਜਿੱਦਾਂ ਦੀ ਸਾਡੀ ਰਿਕੁਆਇਰਮੈਂਟ ਹੋਵੇ। ਹੁਣ ਦੇਖਿਆ ਜਾਵੇ ਤੇ ਹੁਣ ਮੈਂ ਇੱਥੇ ਸ਼ੋ ਹਾਈਡ ਤੇ ਕਲਿੱਕ ਕਰਕੇ ਦੇਖਦਾ, ਮੈਂ ਇੱਥੇ ਐਂਟਰ ਕੀਤਾ ਹੋਇਆ, ਇੱਥੇ ਐਂਟਰ ਕੀਤਾ ਹੋਇਆ, ਮਤਲਬ ਇਹ ਪੈਰਾਗ੍ਰਾਫ ਆ, ਇੱਕ ਪੈਰਾਗ੍ਰਾਫ ਹੈ, ਆ ਦੂਸਰਾ ਪੈਰਾਗ੍ਰਾਫ, ਤੀਸਰਾ, ਜਾਂ ਕੁਝ ਲਾਈਨਸ ਜਿਹੜੀਆਂ ਉਹ ਅਸੀਂ ਟਾਈਪ ਕੀਤੀਆਂ ਹੋਈਆਂ। ਇੱਥੇ ਟੈਬ ਦੇ ਨਾਲ ਆਪਾਂ ਟਾਈਪ ਕੀਤਾ ਹੋਇਆ, ਜਿਹੜਾ ਨੇਮ ਲਿਖਿਆ, ਫਿਰ ਟੈਬ ਟੈਬ ਟੈਬ, ਫਿਰ ਰੋਲ ਨੰਬਰ, ਫਿਰ ਮਾਰਕਸ, ਇੱਥੇ ਕਹਿੰਦਾ ਟੈਬ ਦੇ ਨਾਲ ਅਸੀਂ ਇਹ ਡਾਟਾ ਟਾਈਪ ਕੀਤਾ ਹੋਇਆ। ਹੁਣ ਇਹਦੀ ਸੈਟਿੰਗ ਪਹਿਲਾਂ ਤਾਂ ਟਾਈਪ ਠੀਕ ਹੋਣਾ ਚਾਹੀਦਾ, ਜਿੱਦਾਂ ਕਿ ਅਸੀਂ ਪ੍ਰੋਪਰਲੀ ਟਾਈਪ ਕੀਤਾ, ਬਈ ਕਿਤੇ ਵੀ ਫਾਲਤੂ ਸਪੇਸ ਨਹੀਂ ਦਿੱਤੀ, ਕਿਤੇ ਵੀ ਫਾਲਤੂ ਐਂਟਰ ਨਹੀਂ ਕੀਤਾ, ਨੋਰਮਲ ਪ੍ਰੋਪਰ ਸਹੀ ਤਰੀਕੇ ਨਾਲ ਅਸੀਂ ਟਾਈਪ ਕੀਤਾ। ਜੇ ਪ੍ਰੋਪਰਲੀ ਟਾਈਪ ਕੀਤਾ ਇਹਦੀਆਂ ਸੈਟਿੰਗ ਕੀਤੀਆਂ ਜਾ ਸਕਦੀਆਂ, ਉਹਦੇ ਬਾਅਦ ਤੇ ਆਪਾਂ ਸਿਲੈਕਟ ਕਰ ਸਕਦੇ ਹੁਣ ਜਿੰਨੇ ਨੂੰ ਅਪਲਾਈ ਕਰਨਾ। ਮੈਂ ਆਹ ਸਾਰਾ ਸਿਲੈਕਟ ਕਰ ਲਿਆ ਜਾਂ ਇੰਨਾ ਸਾਰਾ ਸਿਲੈਕਟ ਕਰ ਲਿਆ। ਹੁਣ ਇੱਥੋਂ ਵੀ ਮੈਂ ਅਲਾਈਨਮੈਂਟ ਲੈਫਟ ਰਾਈਟ ਸੈਂਟਰ ਅਪਲਾਈ ਕਰ ਸਕਦਾ, ਜਾਂ ਇੱਥੇ ਆਪਸ਼ਨ ਡਾਇਲੋਗ ਬਾਕਸ ਬਟਨ 'ਤੇ ਕਲਿੱਕ ਕਰਾਂਗੇ ਤਾਂ ਪੈਰਾਗ੍ਰਾਫ ਆ ਜਾਂਦਾ, ਜਾਂ ਇੱਥੇ ਅਲਾਈਨਮੈਂਟ ਆਪਸ਼ਨ ਦਿੱਤੀ ਹੋਈ ਆ ਅਤੇ ਮੈਂ ਇੱਥੋਂ ਜਿੱਦਾਂ ਦੀ ਅਲਾਈਨਮੈਂਟ ਚਾਹੁੰਦਾ ਹਾਂ ਮੈਂ ਉਹ ਚੂਜ਼ ਕਰਕੇ ਦੈਨ ਓਕੇ ਕਰ ਦਾਂਗੇ ਅਤੇ ਉਹ ਅਲਾਈਨਮੈਂਟ ਚੇਂਜ ਹੋ ਗਈਆਂ। ਠੀਕ ਹੈ, ਹੁਣ ਇਹਦੇ ਉੱਪਰ ਆਪਾਂ ਜਸਟੀਫਾਈ ਅਲਾਈਨਮੈਂਟ ਅਪਲਾਈ ਕਰ ਦਿੱਤੀ। ਫਿਰ ਦੁਬਾਰਾ ਆਪਾਂ ਆਪਸ਼ਨ ਡਾਇਲੋਗ ਬਾਕਸ ਬਟਨ 'ਤੇ ਕਲਿੱਕ ਕੀਤਾ, ਇੱਥੇ ਆਊਟਲਾਈਨ ਲੈਵਲ ਆ, ਮਤਲਬ ਹੁਣ ਜਿੱਦਾਂ ਕਿ ਮੰਨ ਲਓ ਵੀ ਆਹ ਮੇਰਾ ਇੱਕ ਹੈਡਿੰਗ ਆ ਅਤੇ ਮੈਂ ਉਹਨੂੰ ਸਿਲੈਕਟ ਕਰਕੇ ਅਤੇ ਇੱਥੇ ਕਲਿੱਕ ਕੀਤਾ ਅਤੇ ਇੱਥੇ ਬੋਡੀ ਟੈਕਸਟ ਆ, ਮਤਲਬ ਸਾਰਾ ਨੋਰਮਲ ਟੈਕਸਟ ਹੀ ਆਪਾਂ ਟਾਈਪ ਕੀਤਾ ਹੋਇਆ। ਪਰ ਜੇ ਆਪਾਂ ਚਾਹੁੰਦੇ ਹਾਂ ਵੀ ਹਾਂ ਵੀ ਇਹ ਕੁਛ ਖਾਸ ਪੁਆਇੰਟ ਆ ਜਾਂ ਹੈਡਿੰਗ ਆ, ਤਾਂ ਆਪਾਂ ਇੱਥੋਂ ਉਹਨੂੰ ਲੈਵਲ 1, ਲੈਵਲ 2 ਅਲੱਗ ਅਲੱਗ ਲੈਵਲ ਦੇ ਸਕਦੇ ਹਾਂ। ਜਿੱਦਾਂ ਮੈਨੂੰ ਲੈਵਲ 1 ਦੇ ਉੱਪਰ ਅਪਲਾਈ ਕਰਕੇ ਓਕੇ ਬਟਨ 'ਤੇ ਕਲਿੱਕ ਕਰ ਦਿੱਤਾ, ਮਤਲਬ ਇਹ ਹੁਣ ਫਿਲਹਾਲ ਦੇ ਤਾਂ ਕੋਈ ਡਿਸਪਲੇ ਨਹੀਂ ਕੀਤਾ, ਪਰ ਜਿੱਦਾਂ ਆਪਾਂ ਇੱਧਰੋਂ ਹੈਡਿੰਗ ਸਪਲਾਈ ਕਰਦੇ ਹੁੰਦੇ ਸੀਗੇ ਜਾਂ ਬਾਅਦ ਵਿੱਚ ਆਪਾਂ ਇੱਕ ਟੇਬਲ ਆਫ ਕੰਟੈਂਟ ਦੀ ਆਪਸ਼ਨ ਕਰਾਂਗੇ ਉਦੋਂ ਇਹ ਸਾਡੀ ਹੈਲਪ ਕਰਨਗੇ। ਠੀਕ ਹੈ, ਆਪਾਂ ਸਿਲੈਕਟ ਕਰਕੇ ਜਿਹੜਾ ਵੀ ਲੈਵਲ ਅਪਲਾਈ ਕਰਨਾ ਚਾਹੁੰਦੇ, ਜਿੱਦਾਂ ਲੈਵਲ 2 ਅਪਲਾਈ ਕਰ ਦਿੱਤਾ। ਠੀਕ ਹੈ, ਓਕੇ ਕਲਿੱਕ ਕੀਤਾ, ਇਹਦੇ ਦੇਖਣ ਨੂੰ ਕੋਈ ਫਰਕ ਨਹੀਂ ਪਿਆ, ਪਰ ਜਦੋਂ ਆਪਾਂ ਟੇਬਲ ਆਫ ਕੰਟੈਂਟਸ ਬਣਾਵਾਂਗੇ ਉਦੋਂ ਇਸ ਆਪਸ਼ਨ ਦਾ ਸਾਨੂੰ ਫਾਇਦਾ ਮਿਲੇਗਾ। ਹੁਣ ਜੇ ਤੁਸੀਂ ਇੱਥੇ ਦੇਖੋਗੇ ਮੈਂ ਵਿਊ 'ਤੇ ਜਾ ਕੇ ਅਤੇ ਨੈਵੀਗੇਸ਼ਨ ਪੇਨ 'ਤੇ ਕਲਿੱਕ ਕੀਤਾ ਅਤੇ ਹੁਣ ਜਿਹੜੇ ਜਿਹੜੇ ਮੈਂ ਲੈਵਲ ਅਪਲਾਈ ਕੀਤੇ ਸੀ ਉਹ ਇੱਧਰ ਡਿਸਪਲੇ ਕਰਨੇ ਸ਼ੁਰੂ ਹੋ ਗਿਆ ਹੈਡਿੰਗ ਦੇ ਰੂਪ ਦੇ ਵਿੱਚ। ਠੀਕ ਹੈ, ਆਹ ਵਾਲਾ ਹੈਡਿੰਗ, ਇੱਕ ਵਾਲਾ ਹੈਡਿੰਗ, ਤਾਂ ਮੰਨ ਲਓ ਮੈਂ ਇਹਨੂੰ ਵੀ ਕਰਨਾ ਚਾਹੁੰਦਾ ਅਤੇ ਮੈਂ ਇਹਨੂੰ ਸਿਲੈਕਟ ਕਰਕੇ ਜਦੋਂ ਫਿਰ ਅਸੀਂ ਹੋਮ 'ਤੇ ਗਏ ਅਤੇ ਫਿਰ ਦੁਬਾਰਾ ਅਸੀਂ ਪੈਰਾਗ੍ਰਾਫ ਵਿੱਚ ਗਏ ਅਤੇ ਇਹਨੂੰ ਜਾ ਕੇ ਬੋਡੀ ਟੈਕਸਟ ਜਾ ਕੇ ਲੈਵਲ 1 ਅਪਲਾਈ ਕਰਕੇ ਓਕੇ ਕਰ ਦਿੱਤਾ। ਹੁਣ ਦੇਖੋ ਕਿ ਇੱਥੇ ਇੱਕ ਹੋਰ ਲੈਵਲ ਬਣ ਗਿਆ। ਠੀਕ ਹੈ, ਅਤੇ ਫਿਲਹਾਲ ਆਪਣਾ ਡਾਟਾ ਉੱਦਾਂ ਦਾ ਨਹੀਂ ਆ ਜਾਂ ਸਾਨੂੰ ਫਿਲਹਾਲ ਇਸ ਆਪਸ਼ਨ ਦੀ ਲੋੜ ਨਹੀਂ ਆ, ਇਸ ਲਈ ਮੈਂ ਜ਼ਿਆਦਾ ਇਹਦੇ ਉੱਪਰ ਸਟ੍ਰੈਸ ਨਹੀਂ ਦੇ ਰਿਹਾ। ਪਰ ਅਸੀਂ ਇੱਥੇ ਜਾ ਕੇ ਜਦੋਂ ਚੇਂਜ ਕਰਦੇ ਹਾਂ ਅਤੇ ਉਹਦੇ ਹੈਡਿੰਗ ਸਪਲਾਈ ਹੋ ਰਹੇ ਹੁੰਦੇ ਆ, ਲੈਵਲ ਸਪਲਾਈ ਹੋ ਰਹੇ ਹੁੰਦੇ ਆ। ਠੀਕ ਹੈ, ਅਤੇ ਦੇਖਣ ਵਿੱਚ ਨਹੀਂ ਆ, ਪਰ ਆਪਾਂ ਬਾਅਦ ਜਦੋਂ ਟੇਬਲ ਆਫ ਕੰਟੈਂਟ ਬਣਾਵਾਂਗੇ ਉਦੋਂ ਇਹਦਾ ਸਾਨੂੰ ਫਾਇਦਾ ਮਿਲਦਾ ਹੁੰਦਾ। ਠੀਕ ਹੈ, ਫਿਲਹਾਲ ਆਪਾਂ ਅਲਾਈਨਮੈਂਟ ਅਪਲਾਈ ਕੀਤੀ ਹੈ ਅਤੇ ਇੱਥੋਂ ਆਊਟਲਾਈਨ ਲੈਵਲ ਅਪਲਾਈ ਕੀਤੇ। ਉਸ ਤੋਂ ਬਾਅਦ ਵਿੱਚ ਇੰਡੈਂਟ ਹੁੰਦਾ, ਲੈਫਟ ਰਾਈਟ। ਠੀਕ ਹੈ, ਅਤੇ ਵੀ ਮੈਂ ਆਹ ਮੇਰਾ ਟੈਕਸਟ ਹੈ ਅਤੇ ਇਹਨੂੰ ਮੈਂ ਲੈਫਟ ਸਾਈਡ ਤੋਂ ਕਿੰਨਾ ਅੱਗੇ ਮਤਲਬ ਇੰਡੈਂਟ ਕਰਨਾ ਚਾਹੁੰਦਾ, ਸ਼ਿਫਟ ਕਰਨਾ ਚਾਹੁੰਦਾ, ਜਾਂ ਰਾਈਟ ਸਾਈਡ ਤੋਂ ਇੰਨਾ ਇੱਧਰ ਨੂੰ ਸ਼ਿਫਟ ਕਰਨਾ ਚਾਹੁੰਦਾ। ਠੀਕ ਹੈ, ਦੋ ਸਾਈਡ ਤੋਂ ਆਪਾਂ ਇੰਡੈਂਟ ਕਰ ਸਕਦੇ। ਜਿੱਦਾਂ ਹੁਣ ਮੈਨੂੰ ਸਿਲੈਕਟ ਕੀਤਾ, ਹੁਣ ਇਹ ਸਾਰਾ ਮੇਰਾ ਡਾਟਾ ਸੀਗਾ ਅਤੇ ਅਸੀਂ ਇੱਥੇ ਕਲਿੱਕ ਕੀਤਾ ਆਪਸ਼ਨ ਡਾਇਲੋਗ ਬਾਕਸ ਬਟਨ 'ਤੇ, ਇੱਥੇ ਜਾ ਕੇ ਹੁਣ ਇੰਡੈਂਟ ਹੈ, ਲੈਫਟ ਹੈ ਜਾਂ ਰਾਈਟ ਹੈ। ਮੈਂ ਹੁਣ ਚਲੋ ਆਪਾਂ ਥੋੜ੍ਹਾ ਜਿਹਾ ਘੱਟ ਕਰ ਲੈਂਦੇ ਹਾਂ, ਮੈਂ ਹੁਣ ਆਹ ਇੰਨਾ ਸਿਲੈਕਟ ਕੀਤਾ ਅਤੇ ਸਿਲੈਕਟ ਕਰਕੇ ਅਤੇ ਆਪਾਂ ਇੱਥੋਂ ਜਾ ਕੇ ਲੈਫਟ ਇੰਡੈਂਟ ਵਧਾ ਦਿੱਤਾ, ਮੈਂ ਇੱਥੇ 1 ਇੰਚ ਕਰ ਦਿੱਤਾ। ਠੀਕ ਹੈ, 1 ਇੰਚ ਲੈਫਟ ਇੰਡੈਂਟ ਕਰਕੇ ਦੈਨ ਓਕੇ ਕਰ ਦਿੱਤਾ। ਹੁਣ ਉਹ ਪੇਜ ਦੇ ਲੈਫਟ ਸਾਈਡ ਤੋਂ ਇੰਨਾ ਅੱਗੇ ਆ ਗਿਆ। ਠੀਕ ਹੈ, ਇੰਡੈਂਟ ਹੋ ਗਿਆ ਜੀ। ਹੁਣ ਮੈਂ ਮੰਨ ਲਓ ਇੱਥੇ ਫਿਰ ਦੁਬਾਰਾ ਐਂਟਰ ਕਰਕੇ ਲਿਖਣ ਦੀ ਕੋਸ਼ਿਸ਼ ਕਰਦਾ ਹਾਂ
ਤੇ ਉਹਦੇ ਨਾਲ ਹੀ ਚੱਲ ਰਿਹਾ ਠੀਕ ਹੈ ਵੀ ਉੱਥੇ ਉਹ ਇੰਨਾ ਏਰੀਆ ਲੈਫਟ ਸਾਈਡ ਤੋਂ ਛੱਡ ਕੇ ਹੀ ਆਏਗਾ ਕਿਉਂਕਿ ਮੈਂ ਲੈਫਟ ਹੈਂਡਰ ਜਿਹੜਾ ਆ ਉਹ ਵੱਧ ਕੀਤਾ ਹੋਇਆ। ਇੱਦਾਂ ਹੀ ਮੈਂ ਸਿਲੈਕਟ ਕਰਕੇ ਫਿਰ ਇੱਥੇ ਪੈਰਾਗ੍ਰਾਫ 'ਤੇ ਗਿਆ ਅਤੇ ਇਹਦੇ ਵਿੱਚ ਜਾ ਕੇ ਅਸੀਂ ਰਾਈਟ ਹੈਂਡਰ ਵਧਾ ਦਿੱਤਾ। ਹੁਣ ਲੈਫਟ ਤੋਂ ਨਹੀਂ ਕੀਤਾ ਮੈਂ ਰਾਈਟ ਤੋਂ ਕੀਤਾ, ਓਕੇ ਕਰ ਦਿੱਤਾ, ਹੁਣ ਰਾਈਟ ਸਾਈਡ ਤੋਂ ਐਕਸਟਰਾ ਏਰੀਆ ਛੱਡਿਆ ਆ ਗਿਆ ਠੀਕ ਹੈ ਵੀ ਹੁਣ ਉਹ ਇਸ ਏਰੀਏ ਤੋਂ ਅੱਗੇ ਜਿਹੜਾ ਆ ਉਹ ਨਹੀਂ ਜਾਏਗਾ, ਵੀ ਜਦੋਂ ਮੈਂ ਟਾਈਪ ਕਰੂੰਗਾ ਤਾਂ ਉਹ ਆਪਣੇ ਆਪ ਹੀ ਇਸ ਤੋਂ ਨੀਚੇ ਆ ਜਾਏਗਾ ਕਿਉਂਕਿ ਮੈਂ ਰਾਈਟ ਇੰਡੈਂਟ ਛੱਡ ਦਿੱਤਾ ਹੈ। ਆਪਾਂ ਲੈਫਟ ਤੋਂ ਜਾਂ ਰਾਈਟ ਤੋਂ ਜਦੋਂ ਵੀ ਛੱਡਣਾ ਚਾਹੁੰਦੇ ਹਾਂ ਉਹ ਛੱਡ ਸਕਦੇ ਹਾਂ। ਇਹ ਇੰਡੈਂਟ ਸੀ, ਇਹਦੇ ਨਾਲ ਹੀ ਹੁਣ ਆਪਾਂ ਫਿਰ ਸਿਲੈਕਟ ਕਰਕੇ ਫਿਰ ਆਪਸ਼ਨ ਡਾਇਲੋਗ ਬੋਕਸ ਬਟਨ 'ਤੇ ਕਲਿੱਕ ਕੀਤਾ, ਲੈਫਟ ਅਤੇ ਰਾਈਟ ਹੁੰਦਾ ਜਾਂ ਸਪੈਸ਼ਲ ਇੰਡੈਂਟ ਵੀ ਹੁੰਦਾ। ਸਪੈਸ਼ਲ ਵਿੱਚ ਫਸਟ ਟਾਈਮ ਜਾਂ ਹੈਂਗਿੰਗ, ਮਤਲਬ ਕਿ ਪੈਰਾਗ੍ਰਾਫ ਦੀ ਪਹਿਲੀ ਲਾਈਨ ਇੰਡੈਂਟ ਕਰਨਾ ਚਾਹੁੰਦੇ ਹਾਂ, ਹਰੇਕ ਪੈਰਾਗ੍ਰਾਫ ਦੀ ਪਹਿਲੀ ਲਾਈਨ। ਜਾਂ ਹੁਣ ਜਦੋਂ ਫਸਟ ਟਾਈਮ ਕੀਤੀ ਆ ਤਾਂ ਮੈਂ ਇੱਥੋਂ ਜਾ ਕੇ ਇੰਡੈਂਟ ਲੈਵਲ ਵਧਾ ਦਿੱਤਾ ਵੀ ਮੈਂ ਇੱਥੇ 1 ਇੰਚ ਕਰ ਦਿੱਤਾ, ਦੈਨ ਓਕੇ ਕਰ ਦਿੱਤਾ। ਹੁਣ ਹਰੇਕ ਪੈਰਾਗ੍ਰਾਫ ਦੀ ਪਹਿਲੀ ਲਾਈਨ ਜਿਹੜੀ ਆ ਉਹ 1 ਇੰਚ ਛੱਡ ਕੇ ਆ ਰਹੀ ਹੈ। ਜਿੱਦਾਂ ਕਿ ਮੈਂ ਇੱਥੇ ਆਹ ਸਾਰਾ ਅਪਲਾਈ ਕੀਤਾ ਸੀਗਾ, ਹੁਣ ਮੈਂ ਜੇ ਇੱਥੇ ਐਂਟਰ ਕਰਕੇ ਲਿਖਦਾ ਹਾਂ ਅਤੇ ਉਹ ਫਿਰ ਉਨਾ ਏਰੀਆ ਖਾਲੀ ਛੱਡਿਆ ਜਾਂਦਾ ਪਿਆ, ਪਰ ਜਦੋਂ ਮੇਰੀ ਲਾਈਨ ਖਤਮ ਹੋਏਗੀ ਅਤੇ ਮੈਂ ਨੈਕਸਟ ਲਾਈਨ ਵਿੱਚ ਜਾਊਂਗਾ ਅਤੇ ਉਹ ਫਿਰ ਜਿੰਨਾ ਆਪਾਂ ਛੱਡਿਆ ਸੀ ਫਿਰ ਉੱਥੋਂ ਸ਼ੁਰੂ ਤੋਂ ਸ਼ੁਰੂ ਹੋਏਗੀ ਠੀਕ ਹੈ, ਕਿਉਂਕਿ ਮੈਂ ਫਸਟ ਲਾਈਨ ਇੰਡੈਂਟ ਕੀਤਾ ਹੋਇਆ। ਅਤੇ ਜਦੋਂ ਵੀ ਹੁਣ ਫਿਲਹਾਲ ਇਹ ਲਿਖਿਆ ਜਾ ਰਿਹਾ ਅਤੇ ਲਾਈਨ ਆਪਣੇ ਆਪ ਹੀ ਉੱਥੋਂ ਸ਼ੁਰੂ ਹੋ ਰਹੀ ਆ। ਹੁਣ ਮੈਂ ਐਂਟਰ ਕਰ ਦਿੱਤਾ ਅਤੇ ਫਿਰ ਉਹ ਉਨਾ ਏਰੀਆ ਖਾਲੀ ਛੱਡਿਆ ਆ ਗਿਆ। ਇਸ ਤਰੀਕੇ ਨਾਲ ਅਸੀਂ ਇਹ ਫਸਟ ਲਾਈਨ ਇੰਡੈਂਟ ਜਿਹੜਾ ਉਹ ਕੀਤਾ। ਅਤੇ ਇੱਦਾਂ ਹੀ ਸਿਲੈਕਟ ਕਰਕੇ ਅਸੀਂ ਫਿਰ ਇੱਥੇ ਜਾਵਾਂਗੇ ਅਤੇ ਇੱਥੇ ਹੁਣ ਫਸਟ ਲਾਈਨ ਜਗ੍ਹਾ ਹੈਂਗਿੰਗ ਵੀ ਕਰ ਸਕਦੇ ਹਾਂ, ਫਿਰ ਇੱਥੋਂ ਦਾ ਲੈਵਲ ਸੈੱਟ ਕਰ ਸਕਦੇ ਹਾਂ, ਦੈਨ ਓਕੇ ਬਟਨ 'ਤੇ ਕਲਿੱਕ ਕਰ ਸਕਦੇ ਹਾਂ। ਹੁਣ ਉਲਟ ਹੋ ਗਿਆ, ਮਤਲਬ ਫਸਟ ਲਾਈਨ ਜਿਹੜੀ ਆ ਉਹ ਸ਼ੁਰੂ ਤੋਂ ਸ਼ੁਰੂ ਹੋ ਰਹੀ ਹੈ ਅਤੇ ਬਾਕੀ ਲਾਈਨ ਜਿਹੜੀਆਂ ਉਹ 1 ਇੰਚ ਦੇ ਇੰਡੈਂਟ ਤੋਂ ਖਤਮ ਹੋ ਕੇ ਆ ਰਹੀਆਂ। ਆਪਾਂ ਜਿੱਦਾਂ ਦੀ ਸੈਟਿੰਗ ਚਾਹੁੰਦੇ ਹਾਂ ਉਹਦੇ ਹਿਸਾਬ ਨਾਲ ਉਹਨੂੰ ਚੇਂਜ ਕਰ ਸਕਦੇ ਹਾਂ। ਅਤੇ ਜਾਵਾਂਗੇ ਇੱਥੋਂ ਲੈਫਟ ਰਾਈਟ ਸਪੈਸ਼ਲ ਇੰਡੈਂਟ ਜਿਹੜਾ ਉਹ ਸੈੱਟ ਕੀਤਾ ਜਾ ਸਕਦਾ। ਫਿਰ ਹੁਣ ਇਹ ਹੁਣ ਫਿਰ ਪੈਰਾਗ੍ਰਾਫ ਆ, ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਪੈਰਾਗ੍ਰਾਫ, ਇੱਕ ਹੋਰ ਪੈਰਾਗ੍ਰਾਫ। ਹੁਣ ਪੈਰਾਗ੍ਰਾਫ ਦੇ ਵਿੱਚ ਜਿਹੜੀ ਖਾਲੀ ਜਗ੍ਹਾ ਆਉਂਦੀ ਆ, ਸਪੇਸ ਆਉਂਦੀ ਆ, ਉਹਨੂੰ ਵੀ ਅਸੀਂ ਐਡਜਸਟ ਕਰ ਸਕਦੇ। ਫਿਰ ਅਸੀਂ ਉਸੇ ਬਟਨ 'ਤੇ ਕਲਿੱਕ ਕਰਾਂਗੇ ਅਤੇ ਬਿਫੋਰ ਜਾਂ ਆਫਟਰ, ਮਤਲਬ ਪੈਰਾਗ੍ਰਾਫ ਤੋਂ ਪਹਿਲਾਂ ਜਾਂ ਪੈਰਾਗ੍ਰਾਫ ਤੋਂ ਬਾਅਦ ਜਿੰਨੀ ਵੀ ਸਪੇਸ ਆਪਾਂ ਵੱਧ ਘੱਟ ਕਰਨਾ ਚਾਹੁੰਦੇ ਹਾਂ। ਜਿੱਦਾਂ ਹੁਣ ਮੈਂ ਆਫਟਰ ਕਰਤੀ, ਵੀ ਵਧਾ ਦਿੱਤੀ ਠੀਕ ਹੈ, ਮੈਂ ਹੁਣ 24 ਪੁਆਇੰਟ ਕਰ ਦਿੱਤੀ ਅਤੇ ਦੈਨ ਓਕੇ। ਹੁਣ ਉਹ ਹਰੇਕ ਪੈਰਾਗ੍ਰਾਫ ਤੋਂ ਬਾਅਦ 19 ਸਪੇਸ ਦਿੱਤੀ ਆ ਗਈ। ਹੁਣ ਜਿੱਦਾਂ ਕਿ ਮੈਂ ਹੁਣ ਇੱਥੇ ਲਿਖਦਾ ਪਿਆ ਅਤੇ ਇਹ ਹੁਣ ਆਪਣਾ ਇੱਕ ਪੈਰਾਗ੍ਰਾਫ ਚੱਲ ਰਿਹਾ ਅਤੇ ਉਹ ਆਟੋਮੈਟਿਕਲੀ ਉੱਥੇ ਹੀ ਲਾਈਨ ਤੋਂ ਸ਼ੁਰੂ ਹੋ ਰਿਹਾ। ਪਰ ਹੁਣ ਜੇ ਮੈਂ ਇੱਥੇ ਜਦੋਂ ਐਂਟਰ ਕਰੂੰਗਾ ਅਤੇ ਜਿੰਨੀ ਮੈਂ ਸਪੇਸ ਛੱਡੀ ਹੋਈ ਆ, ਹੁਣ ਜਿੱਦਾਂ ਮੈਂ ਇੱਥੇ ਐਂਟਰ ਕੀਤਾ ਅਤੇ 19 ਸਪੇਸ ਆਟੋਮੈਟਿਕਲੀ ਹੀ ਛੱਡੀ ਆ ਗਈ ਠੀਕ ਹੈ, ਕਿਉਂਕਿ ਮੈਂ ਸੈਟਿੰਗ ਹੀ ਉਹ ਵਾਲੀ ਅਪਲਾਈ ਕੀਤੀ ਹੋਈ ਆ। ਅਤੇ ਆਪਾਂ ਸਿਲੈਕਟ ਕਰਕੇ ਅਤੇ ਜਿੰਨੇ ਦੇ ਉੱਪਰ ਅਪਲਾਈ ਕਰਨਾ, ਫਿਰ ਇਸ ਆਪਸ਼ਨ ਡਾਇਲੋਗ ਬੋਕਸ 'ਤੇ ਜਾਵਾਂਗੇ। ਆਹ ਸਪੇਸਿੰਗ ਦੀ ਆਪਸ਼ਨ ਦਾ ਆਪਾਂ ਬਿਫੋਰ ਜਾਂ ਆਫਟਰ ਜਿਹੜੀ ਸਪੇਸ ਹੈ ਪੈਰਾਗ੍ਰਾਫ ਦੇ ਵਿੱਚ ਉਹ ਵੱਧ ਜਾਂ ਘੱਟ ਕਰ ਸਕਦੇ ਹਾਂ। ਹੁਣ ਆਹ ਲਾਈਨਾਂ ਦੇ ਵਿੱਚ ਦੀ ਸਪੇਸ, ਹਰੇਕ ਲਾਈਨ ਆ, ਇਸ ਲਾਈਨ ਦੀ ਸਪੇਸ ਵੀ ਅਸੀਂ ਵਧਾ ਜਾਂ ਘਟਾ ਸਕਦੇ ਹਾਂ। ਜਿੱਦਾਂ ਹੁਣ 1.5 ਜਾਂ ਡਬਲ ਜਾਂ ਐਗਜੈਕਟਲੀ ਜਾਂ ਮਲਟੀਪਲਾਈ, ਜਿੰਨਾ ਵੀ ਜਾਂ ਹੁਣ ਡਬਲ ਕਰ ਦਿੱਤੀ ਠੀਕ ਹੈ, ਅਤੇ ਵੀ ਜੋ ਹੈ ਉਸ ਤੋਂ ਡਬਲ ਹੋ ਜਾਵੇ। ਹੁਣ ਹਰੇਕ ਲਾਈਨ ਜਿਹੜੀ ਆ ਡਬਲ ਸਪੇਸਿੰਗ ਜਿਹੜੀ ਆ ਉਹ ਛੱਡੀ ਆ ਰਹੀ ਹੈ। ਉਹ ਆਟੋਮੈਟਿਕਲੀ ਹੀ ਪੈਰਾਗ੍ਰਾਫ ਜਦੋਂ ਆਪਾਂ ਟਾਈਪ ਕਰਾਂਗੇ ਉਹਦੇ ਵਿੱਚ ਇੰਨੀ ਸਪੇਸ ਛੱਡੀ ਆ ਜਾਏਗੀ। ਆਪਾਂ ਇੰਡੈਂਟ ਕਰ ਸਕਦੇ ਹਾਂ, ਸਪੇਸਿੰਗ ਸੈੱਟ ਕਰ ਸਕਦੇ ਹਾਂ, ਲਾਈਨ ਸਪੇਸਿੰਗ ਸੈੱਟ ਕਰ ਸਕਦੇ ਹਾਂ, ਅਤੇ ਇੱਥੇ ਆਪਣੇ ਹਿਸਾਬ ਨਾਲ ਵੀ ਜਿਹੜੀ ਲਾਈਨਾਂ ਦੀ ਜਿਹੜੀ ਸਪੇਸ ਆ ਉਹ ਸੈੱਟ ਕੀਤੀ ਜਾ ਸਕਦੀ ਹੈ।